ಲಂಗಣಗೆ ಅಸಿಲನ ಆದಿಯಂಗೆ ਸਿੱਧਾ ਦੀ ਮੈਂ ਵੇਖ ਕੇ ਡਾਕਾ ਲਾ 2 ਸਾਲ ਪਹਿਲੇ 1000 ਪਾ ਕੇ ਮੈਨੂੰ ਮੈਂ ਕਿਹਾ ਵੇਖੀ ਤੂੰ ਮੈਨੂੰ ਯਾਦ ਕੀਤਾ ਤੇ ਮੈਂ 14ਵੀਂ ਦੇ ਚੰਨ ਨੂੰ ਤੇਰੇ ਸਾਹਮਣੇ ਆ ਗਈ ਇਹ 14ਵੀਂ ਦਾ ਚੰਨ ਐਂਜ ਦਾ ਹੁੰਦਾ ਉਹ ਜਦੋਂ ਲਾਰੀ ਚੜੀ ਆਸਾਂ 14ਵੀਂ ਦਾ ਹੀ ਸਾਂ ਲਾਰੀ ਨੇ ਲੇਟ ਕਰਾ ਦਿੱਤਾ ਦਿਨ ਨਾ ਛੱਡ 1-2 ਤਰੀਕਾਂ ਨੂੰ ਤੇ ਹੋਈਆਂ ਮੈਂ ਕਿਹਾ ਲੈ ਪਿਆਰ ਦਾ ਤੋਹਫਾ ਸਿੱਟਾ ਖਾ ਲੈ मेरी मां जो सिटा खांदी है ना उतो दाने नहीं लथदे सुआह साफ हुंदी हुण मां नूं सिटा खाण वास्ते नहीं साफ करन वास्ते देनी मेरे नाल ज्यादा बकवास ना करी ऐसी चपेड़ मारेगी नानी याद आ जाएगी और नानी ते मेनू तेनू वेखते ही याद आ जांदी है ओनी ते तेरी मेरी बचपन च मंगनी कराई सी याद ही जदा तू छिले च सन ते मैं 2 साल दा हां मैं तेनू मुंदरी पुआई सी ते तू शर्मा के फीडर मुंह अगे कर लिया मैं शर्मा के नहीं डर के कीता सी क्यों बहु नल मंगी गई सी फिर तू मेनू निशानी दिती सी चूसनी मैं तेरे नाल इना प्यार करना मैं मैट्रिक तक चूसी सी पर तू ओदो ही नहीं सी मेरे नाल प्यार करदी तेरी बातुआ नाल ही नानी मंगनी वाले दिन ही मार गई सी याद ही जदों असीं गिटकां ते लड्डू कट्ठे मंगवाए सन थोड़ा कु हसदे सां फिर थोड़ा कु रोंदे सां ਮੈਨੂੰ ਬਚਪਨ ਵਾਲੀ ਆਦਤ ਹੋਣ ਵੀ ਹੈ ਕਿਹੜੀ ਐ ਖੁਸ਼ਰਾ ਫਿਰ ਨਾ ਚਲਾ ਜਾ ਨਹੀਂ ਤੇ ਤੈਨੂੰ ਵੀ ਬਦਦੁਆ ਦੇ ਦੇਾਂਗੀ ਉਹ ਜਾ ਤੂੰ ਸਮਝ ਨਹੀਂ ਕੀ ਆਪਣੇ ਆਪ ਨੂੰ ਸਾਰੇ ਪਿੰਡ ਦੀਆਂ ਕੁੜੀਆਂ ਮੇਰੇ ਵੱਲ ਵੇਖ ਕੇ ਹੱਸਦੀਆਂ ਨਹੀਂ ਤੇਰੇ ਮੂੰਹ ਤੇ ਲਤੀਫਾ ਲਿਖਿਆ ਓ ਨਹੀਂ ਪਿੰਡੇ ਚ ਹੋਰ ਕੋਈ ਹਸਨ ਖੇਡਣ ਵਾਲੀ ਚੀਜ਼ ਹੀ ਨਹੀਂ ਹੈਗੀ ਐ ਕੋ ਤੈਨੂੰ ਵੇਖ ਕੇ ਨਹੀਂ ਹੱਸਦੀਆਂ ਤੇਰੇ ਤੇ ਹੱਸਦੀਆਂ ਨੇ ਓ ਮੇਰੇ ਤੇ ਨਹੀਂ ਹੱਸਦੀਆਂ ਜ਼ਮੀਨ ਤੇ ਬਹਿ ਕੇ ਹੱਸਦੀਆਂ ਨਹੀਂ ਮੈਂ ਤੇ ਪਰਾਂ ਖਲੋਤਾ ਹੁੰਨਾ ਹੀਰੋ ਹੀਰੋ ਵੇ ਜਾ ਜਾ ਕੇ ਪਹਿਲੇ ਬੱਤੀਆਂ ਤੇ ਠੀਕ ਕਰਾ ਮੇਰਾ ਤੇ ਮਕੈਨਿਕ ਕੋਈ ਨਹੀਂ ਵਾਕਫ ਤੇਰਾ ਕੋ ਵਾਕਫ ਹੈ ਤੇ ਦੱਸ ਦੇ ਮੈਂ ਤਾਂ ਇੱਕ ਤਰੀਕਾ ਦੱਸ ਰਹੀ ਹਾਂ ਵਿਆਹ ਦਾ ਕਰਾ ਲਓ ਵਿਆਹ ਹੁਣ ਜਾਨ ਜਾ ਪੜ ਗਈ ਹੈ ਕਿੱਥੇ ਵਾਪਸ ਖੱਜਲ ਹੁੰਦੇ ਫਿਰਾਂ ਕਰਾ ਲੈ ਵਿਆਹ ਤੇਰੀ ਮਿਹਰਬਾਨੀ ਹੈ ਸਾਈਕਲ ਦਾ ਕਿਰਾਇਆ ਪੈਣ ਦੇ ਅੱਲਾ ਵੱਲੋਂ ਤਿਆਰ ਹੀ ਹੋਈ ਵੇ ਹਾਂ ਪਹਿਲੇ ਪੱਤੀਆਂ ਠੀਕ ਕਰਨ ਦਾ ਤਰੀਕਾ ਸੁਣ ਕੀ ਉੱਠ ਤੇ ਬਹਿ ਕੇ ਅੱਖਾਂ ਚੁੰਗਲੀਆਂ ਮਾਰਿਆ ਕਰ ਠੀਕ ਹੋ ਜਾਣਗੀਆਂ ਅੱਖਾਂ ਚੁੰਗਲਾ ਮਾਰਨ ਦੀ ਬਜਾਏ ਅੱਖਾਂ ਤੈਨੂੰ ਨਾ ਮਾਰਾਂ ਕਰ ਮੈਂ ਬੜੀ ਵਧੀਆ ਅੱਖ ਮਾਰਨੋਂ ਦੋਵੇਂ ਜੋੜ ਕੇ ਆਈ ਜੇ ਕੇ ਮਨ ਪਹਿਲੇ ਹੀ ਪਤਾ ਹੈ ਤੂੰ ਤੋਂ ਤੋਂ ਭੋਲਾ ਬਣੇ ਅੰਦਰੋਂ ਬੜਾ ਖੋਚਲ ਹੈ ਮੈਂ ਪਿਛਲੇ ਅੰਦਰੋਂ ਵੀ ਬੜਾ ਖੋਚਲ ਹਾਂ ਮੈਂ ਪਿਛਲੇ ਅੰਦਰ ਵੜ ਵੜ ਕੇ ਬੜੀਆਂ ਚੀਜ਼ਾਂ ਖਾਣਾ ਲਾਣਤ ਤੇਰੀ ਜ਼ਿੰਦਗੀ ਲਓ ਇਹ ਚੰਗੀ ਗੱਲ ਹੈ ਪਿੰਡ ਜਾਈਏ ਤੇ ਕੁੱਤੇ ਪੈਂਦੇ ਨੇ ਸ਼ਹਿਰ ਆਈਏ ਤੇ ਲਾਂਤਾਂ ਪੈਂਦੀਆਂ ਚੱਲੋ ਅੱਖਾਂ ਤੇ ਠੀਕ ਕਰੀਏ ਦੱਸ ਹੋ ਜਾ ਇਹ ਵੇ ਪਿਸਤੌਲ ਤੇ ਨਹੀਂ ਹੈ ਇਹ ਕਸਤੂਰੀ ਉਹ ਜਿਹੜੀ ਦੁਕਾਨ ਤੇ ਕਸਤੂਰੀ ਕੀ ਜਾਨ ਵੀ ਕਵੋ ਤੇ ਹਾਜ਼ਰ ਕਰ ਦਈਏ ਐਡੀ ਬੇਕਾਰ ਜਾਨ ਨਹੀਂ ਚਾਹੀਦੀ ਜਿਹੋ ਜੀ ਕਹੋਗੇ ਬਣਾ ਲਾਂਗੇ ਡਾਂਡ ਸਪਾਟੇ ਲਾ ਲਾਂਗੇ ਤੈਨੂੰ ਹੋਰ ਕੋਈ ਗੱਲ ਨਹੀਂ ਆਂਦੀ ਹੋਰ ਗੱਲਾਂ ਆਂਦੀਆਂ ਨੇ ਉਹ ਮੈਂ ਸੁਣਾਵਾਂ ਤੇ ਫਿਰ ਕੁੜੀਆਂ ਜੁੱਤੀਆਂ ਮਾਰਦੀ ਲੱਟੂ ਹਾਂ ਤੂੰ ਪਿੰਡ ਵਾਪਸ ਨਹੀਂ ਜਾਣਾ ਸਾਡਾ ਕੰਮ ਹੋਏਗਾ ਤੇ ਜਾਵਾਂਗੇ ਤੈਨੂੰ ਕੀ ਕੰਮ ਹੈ ਉਹੀ ਜਿਹੜਾ ਤੈਨੂੰ ਕਿਹਾ ਛੋਟਾ ਜਿਹਾ ਕੰਮ ਸਾਡਾ ਕਰ ਦੇ ਕੀ ਕਿਹੜਾ ਵਿਆਹ ਕਢਾ ਲੈ ਕਢਾ ਲੈ ਤੇਰੀ ਮਿਹਰਬਾਨੀ ਜੰਜ ਵਿੱਚ ਤੋਂ ਹੁੰਦੇ ਹੀ ਹੋਈ ਕਢਾ ਲੈ ਵਿਆਹ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਇੱਥੇ ਤੇਰੀ ਦਾਲ ਨਹੀਂ ਕੱਲੀ ਉਹ ਦਾਲ ਕੀ ਇੱਥੇ ਪਾਵੇ ਵੀ ਕੱਲਣਗੇ
ਅਸੀਂ ਆਗੀ ਇੱਦੀ ਤੇਜ਼ ਕਰ ਦੇਣੀ ਆ ਸਾਦਗੀ। ਹਾਂ ਜਦੋਂ ਦਾ ਤੈਨੂੰ ਵੇਖਿਆ ਦਿਲ ਇੱਕ ਥਾਂ ਤੇ ਖਲੋਂਦਾ ਹੀ ਨਹੀਂ। ਸ਼ੁਕਰ ਕਰ ਖਲੋਂਦਾ ਨਹੀਂ, ਖਲੋ ਗਿਆ ਤੇ ਮਰ ਜਾਏਗਾ, ਫਿਰ ਜੋ ਮਾਸੀ ਬਹਿਣ ਪਾਏਗੀ। ਹਾਏ ਮੇਰਾ ਕਿੱਡਾ ਸੋਹਣਾ ਪੁੱਤਰ ਸੀ। ਉਹ ਚੱਲ ਜਾ, ਸਾਡੀ ਮਾਂ ਨਹੀਂ ਝੂਠ ਬੋਲਦੀ। ਸਾਦਗੀ ਇੱਕ ਗੱਲ ਤੇ ਦੱਸ, ਪੁੱਛ ਜਿਹਦੇ ਨਾਲ ਤੂੰ ਪਿਆਰ ਕਰਨੀ ਉਹਨੂੰ ਕੋਈ ਬੰਦਾ ਗੋਲੀ ਮਾਰ ਦੇਵੇ, ਮੈਂ ਨਹੀਂ ਕੋਈ ਹੋਰ ਬੰਦਾ ਉਹਨੂੰ ਗੋਲੀ ਮਾਰ ਦੇ ਤੇ ਫੇਰ ਕੀ ਕਰੇਂਗੀ? ਉਹਨੂੰ ਕਰਾਂ ਨਾ ਕਰਾਂ ਪਰ ਤੈਨੂੰ ਨਹੀਂ ਕਰਾਂਗੀ। ਕੰਨ ਖੋਲ ਕੇ ਸੁਣ ਲੈ। ਜਾ ਫਿਰ ਅੱਲਾ ਕਰੇ ਜਿਹਦੇ ਨਾਲ ਤੇਰਾ ਵਿਆਹ ਹੋਵੇ ਉਹਦੀਆਂ ਦੋਵੇਂ ਬਾਹਾਂ ਹੀ ਵੱਡੀਆਂ ਹੋਣ। ਤੂੰ ਘੁੰਡ ਕੱਢ ਕੇ ਬੈਠੀ ਰਵੇਂ ਉਹਦੇ ਕੋਲੋਂ ਚੁੱਕਿਆ ਹੀ ਨਾ ਜਾ। ਉਹ ਵਿਚਾਰਾ ਇੰਜਨ ਜੀ ਕਰਦਾ ਉਹਦੀ ਬੇਬੇ ਸਮਝੇ ਹੋਰੇ ਵਿਆਹ ਤੋਂ ਨਾ ਕਰਨ ਦੀ, ਫਿਰ ਉਹ ਮੇਰਾ ਧਰਲਾ ਕਰੇ ਲਾਟੂ ਯਾਰ ਹੱਥ ਪੁਆਈ ਜਰਾ। ਅੱਜ ਕੱਲ ਮਾਡਰਨ ਜ਼ਮਾਨਾ ਹੈ, ਮੈਂ ਘੁੰਡ ਨਹੀਂ ਕੱਢਾਂਗੀ। ਤੇ ਘੁੰਡ ਨਹੀਂ ਕੱਢੇਂਗੀ ਤੇ ਵਿਆਹ ਸਟਾਰਟ ਕਿਵੇਂ ਹੋਏਗਾ? ਦੱਸੋ ਵਿਆਹ ਘੁੰਡ ਜੋ ਹੈ ਉਹ ਵਿਆਹ ਕਾ ਸਲਫ ਹੋਤਾ ਹੈ। ਘੁੰਡ ਚੁੱਕੇ ਤੋਂ ਵਿਆਹ ਛਟਾਟ ਹੋਤਾ ਹੈ। ਵਿਆਹ ਕਰੋਲਾ, ਉਹਦੀਆਂ ਬਾਹਾਂ ਵੀ ਨਹੀਂ ਹੋਣੀਆਂ, ਉਹਦੀਆਂ ਲੱਤਾਂ ਵੀ ਨਹੀਂ ਹੋਣੀਆਂ, ਉਹਨੇ ਰੇੜਦੀਆਂ ਆਉਣਾ ਹੀ ਤੇ ਮੰਜੀ ਥੱਲੇ ਵੜ ਜਾਣਾ। ਵਿਆਹ ਦੇ ਤੇਰੇ ਲਾੜੇ ਦੀ ਗੱਡੀ ਪੈਂਚਰ ਹੋਣੀ। ਫਿਰ ਪੰਜਾਂ ਸੱਤਾਂ ਸਾਲਾਂ ਬਾਅਦ ਫਾਕਾ ਹੁੰਦਾ ਈ। ਕੰਮ ਕੀ ਏ ਤੈਨੂੰ? ਕੀ ਮੈਨੂੰ? ਕੀ ਤੂੰ ਨਾ ਮੈਨੂੰ ਕਹੀ, ਮੈਨੂੰ ਬੁਲਾਣਾ ਹੋਵੇ ਮੈਨੂੰ ਤੂੰ ਨਾ ਕਿਆ ਕਰ, ਮੈਨੂੰ ਕਿਆ ਕਰ ਉਨ ਹੋ ਉਨ ਹੋ ਦਾ ਨੀ ਪਤਾ? ਨਹੀਂ ਇਹ ਬੁੱਢੀਆਂ ਕਹਿੰਦੀਆਂ ਨਹੀਂ ਮੇਰੇ ਨਾ ਉਨੋ ਨੇ ਨਾ ਨਿਆਮ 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 ਜਦੋਂ ਗੱਲਾਂ ਮੁੱਕ ਜਾਣ ਫਿਰ ਨਿਯਮ ਨਿਯਮ ਬੱਲੇ ਬਾਈ ਆ ਸੀਨ ਵੇਖ ਕੇ ਤੇ ਮੈਨੂੰ ਸ਼ੇਰ ਦੀ ਆਮਦ ਕੀ ਭਰਜਾਈ ਹੈ ਤੇਰੀ ਉਹ ਪਾਗਲਾ ਸ਼ੇਰ ਆਖਿਆ ਬਈ ਦਮ ਦਾ ਦਮ ਏ ਦਮ ਦਾ ਦਮ ਏ ਤੇਰਾ ਆਗਾ ਪਿਛਾ ਤੇ ਹੋ ਤੇਰੀ ਭੈਣ ਨਾਲ ਕੰਮ ਏ ਕੋਈ ਸੁੱਖ ਤੇ ਕੋਈ ਚੈਨ ਨਹੀਂ ਮੈਂ ਤੇ ਆਪ ਟਰਾਈ ਤੇ ਆ ਮੇਰੀ ਕੋਈ ਭੈਣ ਨਹੀਂ ਚਲੋ ਚਲੋ ਜਿੱਥੇ ਕਹਾਂਗਾ ਫਿਰ ਜਾਏਗੀ ਸਾਡੇ ਪਿੰਡ ਨਹਿਰ ਵੱਗੀ ਏ ਹੈਂ ਸਾਡੇ ਪਿੰਡ ਨਹਿਰ ਵੱਗੀ ਏ ਡੁੱਬ ਕੇ ਮਰ ਜਾ ਫਿਰ ਸਾਡੇ ਪਿੰਡ ਨਹਿਰ ਵੱਗੀ ਏ ਤੇ ਅਸੀਂ ਕੀ ਕਰੀਏ ਲਾੜਾ ਬਾਹਰ ਖੱਜੇ ਲਾਉਣ ਡਿਆ ਝੰਗਣਾ ਦੀ ਮੌਜ ਲੱਗੀ ਹੋਈ ਨਾ ਤੇਰਾ ਪਿਓ ਜੰਮੇ